ਸਤਿ ਸ੍ਰੀ ਅਕਾਲ ਜੀ। ਕੈਨੇਡੀਅਨ ਪੰਜਾਬੀ ਬਲੌਗ ਦੇ ਵਿੱਚ ਆਪ ਸਭ ਦਾ ਇੱਕ ਵਾਰੀ ਫਿਰ ਨਿੱਘਾ ਅਤੇ ਹਾਰਦਿਕ ਸਵਾਗਤ ਆ। ਆਸ ਸਮਝਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਗੁੱਡ ਹੋਵੋਗੇ। ਅਸੀਂ ਸਾਰੇ ਗੁੱਡ ਹਾਂ ਜੀ। ਔਰ ਅੱਜ ਦਾ ਬਲੌਗ ਬਣਾਉਂਦੇ ਹਾਂ। ਸਨੋ ਤਕਰੀਬਨ ਨਾ ਸਾਡੇ ਸਾਰੀ ਇੱਥੇ ਮੈਲਟ ਹੋ ਗਈ ਆ ਘਰ ਦੇ ਬਾਹਰ। ਆ ਦੇਖ ਲਓ ਜੀ, ਘਾਹ ਫਿਰ ਨਿਕਲਿਆ ਆ ਥੋੜ੍ਹਾ ਕਰਦੇ ਸਾਰੀ ਤਕਰੀਬਨ ਅੱਗੇ ਚਿੱਟਾ ਪਿਆ ਹੁੰਦਾ। ਬੜਾ ਹੈਰਾਨੀਜਨਕ ਕਿਹਾ ਕਿ ਜਨਵਰੀ ਦਾ ਮਹੀਨਾ ਹੋਵੇ, ਆਲਮੋਸਟ ਐਂਡ ਦਾ ਖਤਮ ਹੋਣ ਲੱਗਾ, ਔਰ ਕੈਨੇਡਾ ਦੇ ਵਿੱਚ ਸਨੋ ਨਾ ਪਈ ਹੋਵੇ। ਆਈ ਗੈਸ ਜਿਹੜੀ ਇਹ ਗਲੋਬਲ ਵਾਰਮਿੰਗ ਆ ਜੀ, ਜਾਂ ਨੀਨੋ ਇਫੈਕਟ ਜਾਂ ਕਲਾਈਮੇਟ ਚੇਂਜ, ਜੋ ਵੀ ਤੁਸੀਂ ਇਹਨੂੰ ਕਹਿਣਾ ਚਾਹੁੰਦੇ ਆ, ਉਹ ਸਾਰੇ ਹੀ ਚੇਂਜ ਹੋ ਰਿਹਾ। ਸੋ ਕੈਨੇਡਾ ਦੇ ਵਿੱਚ ਵੀ ਹੋ ਰਿਹਾ ਜੀ। ਇਹ ਕੈਨੇਡਾ ਮੁਲਕ ਨਹੀਂ ਇਹ ਤੋਂ ਬਚਿਆ। ਸੋ ਮੈਂ ਸੋਚਿਆ ਕਿ ਆਪਾਂ ਇਹਦੇ 'ਤੇ ਨਾ ਇੱਕ ਵਲੌਗ ਬਣਾਉਂਦੇ ਹਾਂ। ਇੰਨੀ ਜ਼ਿਆਦਾ ਸਨੋ ਪੈਂਦੀ ਸੀ ਜਦੋਂ ਅਸੀਂ ਆਏ ਹਾਂ ਛੋਟੇ ਹੁੰਦੇ, ਕਿਉਂਕਿ ਮੈਂ ਇਹਨਾਂ ਵਲੌਗਸ ਦੇ ਵਿੱਚ ਕੰਪੇਅਰ ਕਰਨ ਦੀ ਕੋਸ਼ਿਸ਼ ਕਰਦਾ ਕਿ ਕੈਨੇਡਾ ਪਹਿਲਾਂ ਕਿੱਦਾਂ ਦਾ ਹੁੰਦਾ ਸੀਗਾ ਅਤੇ ਹੁਣ ਕੈਨੇਡਾ ਕਿੱਦਾਂ ਦਾ। ਸੋ ਓਲਡ ਵਰਸਿਸ ਨਿਊ। ਸੋ ਅੱਜ ਆਪਾਂ ਇਹੀ ਗੱਲ ਕਰਾਂਗੇ। ਇੱਕ ਵਾਰੀ ਇੰਨੀ ਸਨੋ ਪਈ ਇੱਥੇ, ਖਾਸ ਕਰਕੇ ਅੰਟਾਰੀਓ ਦੇ ਵਿੱਚ, ਅਤੇ ਜਿਹੜੇ ਉਸ ਵੇਲੇ ਦੇ ਮੇਅਰ ਸੀਗੇ ਉਹਨਾਂ ਨੇ ਬੜੇ ਡਰਾਸਟਿਕ ਜਿਹੜੇ ਸਟੈਪ ਸੀਗੇ ਉਹ ਲਏ। ਅਤੇ ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਇਹੀ ਇੱਕ ਰਿਕੁਐਸਟ ਕਰੂੰਗਾ ਕਿ ਜਿੱਦਾਂ ਤੁਸੀਂ ਸਾਡਾ ਦੂਸਰਾ ਚੈਨਲ ਕੈਨੇਡੀਅਨ ਬਾਤ ਚੈਟ ਨੂੰ ਮੋਨੀਟਾਈਜ਼ ਕਰਾਇਆ, ਇਸੇ ਤਰ੍ਹਾਂ ਇਸ ਚੈਨਲ ਨੂੰ ਵੀ ਇੰਨਾ ਹੀ ਪਿਆਰ ਦਿਓ, ਔਰ ਇਹਨੂੰ ਵੀ ਸਾਡੇ ਵਜ਼ਨ ਫੁੱਲਣ ਦੇ ਵਿੱਚ ਮਦਦ ਕਰੋ। ਐਕਚੁਅਲੀ ਇਹ ਜਿਹੜੇ ਵੀ ਚੈਨਲ ਮੈਂ ਕੋਈ ਪੈਸੇ ਬਣਾਉਣ ਲਈ ਨਹੀਂ ਸੀ ਕੀਤੇ, ਮੀਡੀਆ ਬਹੁਤ ਲੰਬੇ ਸਮੇਂ ਤੋਂ ਕੀਤਾ। ਇਹ ਸਿਰਫ ਮੈਂ ਇੱਕ ਤੁਹਾਨੂੰ ਜਾਣਕਾਰੀ ਦੇਣ ਲਈ, ਅਗਰ ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸਾਂਝਾ ਕਰ ਸਕਦਾ। 48 ਸਾਲ ਹੋ ਗਏ, 48 ਸਾਲ ਤੋਂ ਉੱਪਰ ਇੱਥੇ ਰਹਿੰਦਿਆਂ ਨੂੰ। ਸੋ ਕੋਈ ਵੀ ਮੇਰਾ ਐਕਸਪੀਰੀਅੰਸ ਜਿਹੜਾ ਹੈਗਾ ਤੁਹਾਡੇ ਨਾਲ ਸਾਂਝਾ ਕਰ ਸਕਾਂ, ਤੁਹਾਨੂੰ ਕਿਵੇਂ ਨਾ ਕਿਵੇਂ ਐਂਟਰਟੇਨਮੈਂਟ ਕਰ ਸਕਾਂ, ਜਾਂ ਤੁਹਾਨੂੰ ਕੋਈ ਜਾਣਕਾਰੀ ਦੇ ਸਕਾਂ ਕੈਨੇਡਾ ਦੇ ਬਾਰੇ। ਮੇਰਾ ਇਹ ਮਕਸਦ ਸੀ ਇਸ ਚੈਨਲ ਨੂੰ ਸ਼ੁਰੂ ਕਰਨ ਦਾ। ਸੋ ਨਾਲ ਗੱਲਾਂ ਕਰਦੇ ਹਾਂ ਜੀ, ਔਰ ਨਾਲ ਦੀ ਨਾਲ ਆਪਾਂ ਵਲੌਗ ਵੀ ਬਣਾਉਂਦੇ ਹਾਂ। ਨਿੱਕਾ ਜਿਹਾ ਵਲੌਗ ਆ। ਪਹਿਲਾਂ ਹੁਣ ਮੈਂ ਇੱਥੋਂ ਜਾਣਾ, ਅੱਜ ਵੈਸੇ ਐਤਵਾਰ ਦਾ ਦਿਨ ਆ ਜੀ ਇੱਥੇ, ਪਰ ਜਦੋਂ ਤੁਸੀਂ ਆਪਣਾ ਕੋਈ ਕੰਮ ਕਰਦੇ ਨਾ, ਆਪਣੀ ਕੰਪਨੀ ਹੁੰਦੀ ਹੈ, ਇੱਥੇ 7 ਦਿਨ ਹੀ ਕੰਮ ਕਰਨਾ ਪੈਂਦਾ। ਸੋ ਚੱਲ ਰਿਹਾ। ਸੋ ਮੈਂ ਇਸ ਵੇਲੇ ਆਫਿਸ ਜਾ ਰਿਹਾ, ਕੁਝ ਸਮਾਨ ਕੱਢਣਾ ਜਿਹੜਾ ਕੱਲ੍ਹ ਨੂੰ ਯਾਨੀ ਕਿ ਰੈਗੂਲਰ ਵਰਕ ਵੀਕ ਰੈਡੀ ਹੋ ਜਾਣਾ ਸਾਡੇ ਫॉर ਟੈਕਨੀਸ਼ੀਅਨ। ਸੋ ਆਈ ਜਸਟ ਹੈਵ ਟੂ go to the office, take out some of their stuff, get them ready for the week, and I have to do some paperwork. ਥੋੜ੍ਹਾ ਜਿਹਾ paperwork backlog ਦੇ ਵਿੱਚ ਸਾਡਾ ਜਿਹੜਾ ਅਸੀਂ ਇੰਸਪੈਕਸ਼ਨਸ ਕਰਦੇ ਜਾਂ ਜਿਹੜਾ ਕੰਮ ਕਰਦੇ ਫਾਇਰ ਡਿਪਾਰਟਮੈਂਟ ਦੇ ਲਈ, ਉਹਨਾਂ ਨੂੰ ਰਿਪੋਰਟਸ ਜਾਣੀਆਂ ਹੁੰਦੀਆਂ, ਔਰ ਕਸਟਮਰਸ ਨੂੰ ਸਰਟੀਫਿਕੇਟ ਵਗੈਰਾ ਇਸ਼ੂ ਕਰਨੇ ਹੁੰਦੇ ਆ। ਸੋ ਚੱਲੋ ਜੀ, ਦਿਸ ਇਜ਼ ਕੈਨੇਡਾ ਐਂਡ ਦਿਸ ਇਜ਼ ਦ ਵੇ ਵੀ ਲਿਵ ਓਵਰ ਹੇਅਰ ਐਂਡ ਦੈਟਸ ਲਾਈਫ। ਆਮ ਨਾਟ ਕੰਪਲੇਨਿੰਗ, ਆਈ ਲਵ ਇਟ। ਅਤੇ ਤਕਰੀਬਨ 1.5-2 ਸਾਲ ਹੋ ਰਿਹਾ ਜੀ। ਉਸ ਤੋਂ ਬਾਅਦ ਫਿਰ ਜਿੱਦਾਂ ਮੈਂ ਆਪਣੇ ਦੂਜੇ ਬਲਾਗ ਦੇ ਵਿੱਚ ਅਨਾਊਂਸ ਵੀ ਕਰ ਚੁੱਕਾ, ਫਿਰ ਪੱਕੇ ਡੇਰੇ ਮੈਂ ਇੰਡੀਆ 'ਚ ਲਾਉਣੇ ਆ ਜੀ, ਪੰਜਾਬ ਦੇ ਵਿੱਚ। ਬਟ ਆਈ ਥਿੰਕ it's easier for me to say that because I am a Canadian citizen. I have that option of coming back here anytime that I want. I'm a very, very proud to be Indian. I'm proud of my roots, my heritage, my culture. But I'm also a very patriotic Canadian. ਮੈਨੂੰ ਕੈਨੇਡੀਅਨ ਹੋਣ 'ਤੇ ਵੀ ਮਾਣ ਆ, ਪਰ ਲੇਕਿਨ ਮੈਂ ਜਿਹੜੀਆਂ ਮੇਰੀਆਂ ਜੜ੍ਹਾਂ ਨੇ, ਜਿੱਥੇ ਮੈਂ ਪੈਦਾ ਹੋਇਆ ਸੀ, ਜਿੱਥੇ ਮੇਰੇ ਦਾਦੇ ਪੜਦਾਦੇ ਆਏ ਆ ਜਿੱਥੋਂ, ਉਸ ਦੇਸ਼ ਨੂੰ ਨਹੀਂ ਕਦੀ ਭੁੱਲ ਸਕਦੇ। ਸੋ ਇਟਸ ਟਾਈਮ ਟੂ ਗਿਵ ਬੈਕ ਟੂ ਇੰਡੀਆ ਆਲਸੋ। ਖੈਰ, ਆਈ ਵਿਲ ਮੇਕ ਅ ਵਲੌਗ ਔਨ ਦੈਟ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਸੋ ਲੈਟਸ ਗੋ, ਆਪਾਂ ਚੱਲਦੇ ਹਾਂ। ਨਾਲ ਦੀ ਨਾਲ ਆਲ ਟਰਾਈ ਟੂ ਸ਼ੋ ਯੂ ਦ ਟ੍ਰੈਫਿਕ, ਦ ਰੋਡਸ ਕੰਡੀਸ਼ਨਸ। ਮਾਫ ਕਰਾਂ, ਵੁੱਡਬ੍ਰਿਜ ਰਹਿੰਦਾ ਜੀ। ਆਈ ਲਿਵ ਇਨ ਵੁੱਡਬ੍ਰਿਜ. From Woodbridge, I'm going to go towards Brampton. My office is in Brampton. So I'll try to show you the road conditions. ਵੀ ਕੀ ਕੰਡੀਸ਼ਨਸ ਨੇ ਰੋਡ ਦੀਆਂ। ਸਨੋ ਵਗੈਰਾ ਵੈਸੇ ਖੁਰ ਚੁੱਕੀ ਆ। ਤੋ ਆਓ ਫਿਰ ਚੱਲਦੇ ਹਾਂ ਜੀ, ਠੀਕ ਹੈ। ਐਂਡ ਨਾਲ ਦੀ ਨਾਲ ਗੱਲਾਂ ਵੀ ਕਰਦੇ ਹਾਂ, ਅਤੇ ਨਾਲ ਦੀ ਨਾਲ ਆਪਾਂ ਵਲੌਗ ਵੀ ਬਣਾਉਂਦੇ ਹਾਂ ਜੀ, ਠੀਕ ਹੈ। ਆਲਰਾਈਟ। Snow has melted. There's hardly anything on the roads. When we were kids, ਜਦੋਂ ਅਸੀਂ ਬੱਚੇ ਸੀ ਨਾ, ਇੰਨੀ ਜ਼ਿਆਦਾ ਸਨੋ ਪੈਂਦੀ ਹੁੰਦੀ ਸੀ ਇੱਥੇ। Like we used to get a lot of snow. We used to make snowmans outside the house. It was crazy. ਹੁਣ ਕੁਛ ਵੀ ਨਹੀਂ ਜੀ। Like
ਮੈਂ ਤੁਹਾਨੂੰ ਦਿਖਾਉਣਾ I'm just going to make a left turn here, so let me make a turn and I'll show you ਕੁਛ ਵੀ ਨਹੀਂ ਇੱਥੇ ਪਿਆ ਲਾਈਕ this is hard to believe this is Canada ਔਰ ਸਨੋ ਨਾ ਪਈ ਹੋਵੇ this is it's crazy ਮੈਨੂੰ ਲੱਗਦਾ ਜਿਹੜੇ ਸਾਡੇ ਦੂਸਰੇ ਮੁਲਕ ਜਿਹਨਾਂ ਨੂੰ ਲਾਈਕ ਇੰਡੀਆ ਦੇ ਗੋਣਾ ਸਟਾਰਟ ਗੈਟਿੰਗ ਮੋਰ ਸਨੋ ਦੈਨ ਕੈਨੇਡਾ ਉੱਥੇ ਜ਼ਿਆਦਾ ਸਨੋ ਪੈਣ ਲੱਗ ਪੈਣੀ ਆ ਸਾਡੇ ਇੱਥੇ ਜਿਹੜੀ ਸਨੋ ਆ ਉਹ ਘਟ ਜਾਣੀ ਆ ਘਟ ਨਹੀਂ ਗਈ ਆ ਘਟ ਹੀ ਗਈ ਹੈ ਜੀ ਘਟ ਰਹੀ ਆ it's crazy so ਪਹਿਲਾਂ ਆਪਾਂ ਚੱਲੇ ਆ ਜੀ ਸਾਡੀ ਬੱਸ ਦੇਖ ਲਓ ਵੀਵਾ ਸਾਡੀ ਵਾਨ ਦੀ ਵੁੱਡਬ੍ਰਿਜ ਦੀ ਉਹ ਜਾਂਦੀ ਹੈ ਜੀ ਪਬਲਿਕ ਬੱਸ ਉਹ ਸਟਾਪ ਆ ਪਰ ਇਹ ਮੇਰੇ ਕੋਲ ਆਊਟ ਆਫ ਸਰਵਿਸ ਆ ਨਾ ਯਾ ਨੋ ਉਹ ਬੱਸ ਸਟਾਪ ਆ ਜੀ ਉਹਨੂੰ ਪਿਕਅਪ ਕਰਿਓ ਚਲਾ ਗਿਆ ਬੰਦਾ ਜਾਂ ਲੇਡੀ ਵਟਐਵਰ ਤੁਰ ਕੇ ਇਹ ਨਹੀਂ ਜੀ ਜਿੱਥੇ ਦਿਲ ਕੀਤਾ ਜਿੱਥੇ ਮਰਜ਼ੀ ਰੋਕ ਲਓ ਜਾ ਕੇ ਵੀ ਭਾਈ ਮੈਨੂੰ ਮੋਗੇ ਵਾਲੇ ਬਾਈਪਾਸ ਤੇ ਧਾਰਦੀ ਹੈ ਨਾ ਐਦਾਂ ਨਹੀਂ ਜਿੱਥੇ ਸਕੈਜੂਲ ਬੱਸ ਸਟਾਪ ਆ ਉੱਥੇ ਇਹਨੇ ਰੁਕਣਾ ਉੱਥੇ ਪੈਸੇਂਜਰਸ ਨੂੰ ਡ੍ਰੌਪ ਕਰਨਾ ਉੱਥੇ ਪਿਕਅਪ ਕਰਨਾ ਖੈਰ ਨਹੀਂ ਵੇ ਆ ਦੇਖੋ ਜੀ ਸੜਕਾਂ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਹਾਰਡਲੀ ਹੈਵ ਐਨੀ ਸਨੋ ਐਵਰੀਥਿੰਗ ਹੈਜ਼ ਮੈਲਟਡ ਅਵੇ ਸੋ ਕੁਛ ਵੀ ਨਹੀਂ ਰਿਹਾ ਦੇਖੋ ਜੀ ਸਾਰੀਆਂ ਸੜਕਾਂ ਸਾਫ਼ ਹੋ ਗਈਆਂ ਕੋਈ ਸਨੋ ਬਸ ਥੋੜੀ ਆ ਮਾੜੀ ਮੋਟੀ ਜਿਹੜੀ ਹਟਾਈ ਵੀ ਪਾਸਿਆਂ ਤੇ ਪਈ ਆ ਸਾਈਡ ਤੇ otherwise nothing everything's gone I'm gonna buy a coffee Tim Hortons of course aa gaya so let's do a drive through as you can see I mentioned about the snow there is no snow let's order Can I help you? Can I get a medium coffee, please, with the 2 sugar and 1 cream? A medium coffee coming with 2 sugar and 1 cream. Awesome. Thank you. Thanks. See you. Okay जी, ऐसे ही कर देती coffee order. ਹੁਣ ਚੱਕਣੀ ਹੈ ਇਥੋਂ Hello. There you go, buddy. Have a good day, buddy. Thanks a lot. Thank you. Okay जी, ਅਸੀਂ ਚੱਕ ਲਈ ਆਪਣੀ coffee. You know, sometimes I think this is addictive, man. Well, it is an addiction. Coffee is an addiction. Tim Hortons. So I'm coming to India in a couple of weeks. I love it. I can't wait. And so some of my, not some, I'm going to do my vlogging, even though it's called Canadian Punjabi vlogs. So I'm going to do some vlogs from India, even from my other channel, Canadian Bar Chat. I'm going to do vlogs from India. And I'm really looking forward to it. ਕਿਉਂਕਿ ਜਿਹੜੇ ਬਾਹਰ ਦੀ ਉੱਥੇ ਖਾਣ ਪੀਣ ਨਾ ਮੈਂ ਬਹੁਤ ਲਾਈਕ ਕਰਦਾ ਹੈ ਨਾ ਪਰ ਮੇਰੇ ਉੱਥੇ ਨਾ ਜਿੱਦਾਂ ਜਿਨ੍ਹਾਂ ਕੋਲ ਮੈਂ ਜਾਂਦਾ ਉਹ ਰੈਗੂਲਰਸ ਆ ਉੱਥੇ ਜਿੱਦਾਂ ਮੈਂ ਗੋਲ ਗੱਪੇ ਖਾਣੇ ਉੱਥੇ ਮੈਂ ਟਿੱਕੀ ਖਾਣੀ ਉੱਥੇ ਮੈਂ ਬਾਹਰ ਵਾਲਾ ਖਾਣਾ ਹੈ ਨਾ ਮੇਰਾ ਆਪਣਾ ਫਰੈਂਡ ਆ ਸਾਡਾ ਬੱਚਾ ਹੀ ਆ ਦੋਸਤ ਵੀ ਆ ਬੱਚੇ ਵਰਗਾ ਉਹ ਤਾਂ ਜੂਸ ਬਾਰ ਆ ਹੈ ਨਾ ਉਹ ਤਾਂ ਰਾਮ ਜੂਸ ਬਾਰ ਗਿਆਨ ਸਿੰਘ ਮਾਰਕੀਟ ਦੇ ਵਿੱਚ ਪਾਗੇ ਪੁਰਾਣੇ ਲੈ ਰਾਮ ਨਾਲ ਤੇਰੀ ਐਡ ਹੋ ਗਈ ਮਿੱਤਰਾ so that's my juice guy he knows exactly how I like it ਸਾਡਾ ਮੇਰਾ ਮਿੱਤਰ ਮਨੀ ਉਹਦੇ ਤੋਂ ਉਹਦੀ ਬਟਰ ਸ਼ਾਪ ਆ ਨਾ ਉਹਦੇ ਤੋਂ ਮੈਂ ਮੀਟ ਲੈਣਾ ਖੈਰ ਹੁਣ ਤਾਂ ਮੈਂ ਖਾਂਦਾ ਬਹੁਤ ਘੱਟ ਆ I cut down on the red meat ਪਰ ਜਦੋਂ ਮੈਂ ਉੱਥੋਂ ਲੈਣਾ ਤੇ ਜਿਹੜਾ ਮੈਂ ਫਰੂਟ ਆ ਉਹ ਵੀ ਮੈਂ ਇੱਕ ਦੁਕਾਨ ਤੋਂ ਲੈਣਾ ਜਿਹੜੀ ਮੇਰੀ grocery ਆ ਉਹ ਵੀ ਇੱਕ ਜਗ੍ਹਾ ਤੋਂ ਆਉਣੀ ਆ so I try to stay I'm loyal towards like I have one doctor for the last 40 years whatever one dentist take a sip from my coffee. I'm gonna go to the office and ठीक है जी सो बने रहो साडे ब्लॉग दे नाल इदां ही लो जी ਆਪਾਂ ਪਹੁੰਚਣ ਲੱਗੇ ਆਫਿਸ ਮਗਰ ਦੀ ਚੱਲਦੇ ਆ so I'm gonna go from the back I'll park in the back
because I have to pick up some things. Call the ਇਹਨੂੰ ਭਰਾਵਾ ਖੁੱਲ ਜਾ ਸਿਮ ਸਿਮ ਖੁੱਲ ਜਾ ਸਿਮ ਸਿਮ hello ji let me just park inside and I don't know if you can see my windshield man I need to wash my car okay ji ਆਪਾਂ ਇਹ ਦਫ਼ਤਰ and ਸੋ ਜਿੱਦਾਂ ਮੈਂ ਦੱਸਿਆ ਸੀ ਇੱਕ ਤਾਂ ਮੈਂ ਇੱਥੇ ਵਲੌਗ ਬਣਾਉਣਾ ਤੇ ਇੱਕ ਸਮਾਨ ਚੱਕਣਾ ਰੈਡੀ ਕਰਨਾ ਟੈਕਨੀਸ਼ੀਅਨਸ ਨੂੰ ਆ ਸਾਡਾ ਵੇਅਰ ਹਾਊਸ ਆ ਜੀ ਇੱਥੇ ਅਸੀਂ ਸਮਾਨ ਵਗੈਰਾ ਰੱਖਿਆ ਹੁੰਦਾ ਫਾਇਰ ਅਲਾਰਮ ਦਾ ਪਾਰਟ ਵਗੈਰਾ ਰੱਖੇ ਹੁੰਦੇ ਆ ਠੀਕ ਹੈ ਜੀ ਸੋ ਅੱਜ ਚੱਲਦੇ ਹਾਂ ਆਫਿਸ ਦੇ ਵਿੱਚ ਤੇ ਫਿਰ ਵਲੌਗ ਨੂੰ ਕੰਪਲੀਟ ਕਰਦੇ ਹਾਂ ਜੀ ਓਕੇ ਜੀ ਸੋ ਜਿੱਦਾਂ ਮੈਂ ਪਹਿਲਾਂ ਕਿਹਾ ਨਾ ਤੁਹਾਨੂੰ ਇਹ ਮੁਲਕ ਹੀ ਇੱਦਾਂ ਦਾ ਤੁਹਾਨੂੰ ਕੰਮ ਕਰਨਾ ਪੈਂਦਾ ਡਜ਼ਨਟ ਮੈਟਰ ਹੁਣ ਅਸੀਂ ਆਪਣੀ ਕੰਪਨੀ ਆਪ ਰਨ ਕਰਦੇ ਹਾਂ ਸਾਡੀ ਆਪਣੀ ਕੰਪਨੀ ਆ ਫਾਇਰ ਅਲਾਰਮ ਦੀ ਔਰ ਖਾਸ ਕਰਕੇ ਜੋ ਤੁਹਾਡਾ ਆਪਣਾ ਕੰਮ ਹੁੰਦਾ ਨਾ ਯੂ ਡੋਂਟ ਕਾਊਂਟ ਯੂਰ ਆਵਰਸ ਯੂ ਡੋਂਟ ਕਾਊਂਟ ਯੂਰ ਆਵਰਸ ਸੋ ਤੁਹਾਨੂੰ ਕਰਨਾ ਪੈਂਦਾ ਸੋ ਪਹਿਲਾਂ ਤਾਂ ਜਿਹੜੇ ਤੁਹਾਡੇ ਵਰਕਰਸ ਹੁੰਦੇ ਟੈਕਨੀਸ਼ੀਅਨ ਹੁੰਦੇ ਆ 13-14 ਜਿੰਨੇ ਵੀ ਆ ਉਹਨਾਂ ਦੇ ਲਈ ਪਹਿਲਾਂ ਤੁਹਾਨੂੰ ਕਮਾਉਣਾ ਪੈਂਦਾ ਅਤੇ ਫਿਰ ਤੁਹਾਨੂੰ ਆਪਣੇ ਲਈ ਕਮਾਉਣਾ ਪੈਂਦਾ ਅਤੇ ਮੈਂ ਤਾਂ ਅਕਸਰ ਇਹ ਵੀ ਕਿਹਾ ਕਰਦਾ ਕਿ ਗੌਰਮੈਂਟ ਲਈ ਕਮਾਉਣਾ ਪੈਂਦਾ ਜਿੰਨੇ ਟੈਕਸਿਸ ਚਾਰਜ ਕਰਦੇ ਤੁਸੀਂ ਬਿਲੀਵ ਕਰਿਓ ਰਨਿੰਗ ਯੂਰ ਓਨ ਕੰਪਨੀ ਤੁਸੀਂ ਆਪਣਾ ਜਦੋਂ ਕੰਮ ਕਰਦੇ ਨਾ ਇਟਸ ਨਾਟ ਐਨ ਈਜ਼ੀ ਥਿੰਗ ਪਹਿਲਾਂ ਬੈਨੀਫਿਟਸ ਬਹੁਤ ਹੁੰਦੀਆਂ ਸੀ ਗੌਰਮੈਂਟ ਤੁਹਾਨੂੰ ਟੈਕਸ ਬ੍ਰੈਕਟ ਬਹੁਤ ਜ਼ਿਆਦਾ ਦਿੰਦੇ ਹੁੰਦੇ ਸੀ ਲੇਕਿਨ ਜਿਹੜਾ ਹੁਣ ਹੈਗਾ ਹੁਣ ਤੁਹਾਨੂੰ ਇੰਨੀਆਂ ਟੈਕਸ ਬ੍ਰੈਕਟ ਵਗੈਰਾ ਇੰਨੀ ਨਹੀਂ ਦਿੰਦੇ ਹੈਗੇ ਹੈ ਨਾ ਯੂ ਡੋਂਟ ਗੈਟ ਦ ਸੇਮ ਬੈਨੀਫਿਟਸ ਜਿੱਦਾਂ ਪਹਿਲਾਂ ਮਿਲਦੇ ਹੁੰਦੇ ਸੀਗੇ ਪਹਿਲਾਂ ਜ਼ਿਆਦਾ ਸੀਗਾ ਸੋ ਆਈ ਥਿੰਕ ਇਟ ਵਾਜ਼ ਈਜ਼ੀਅਰ ਟੂ ਰਨ ਅ ਬਿਜ਼ਨਸ not easier I think it was you had more benefits you had more tax benefits from the government now it's very hard it's very hard WSIB ਦਿਓ ਜੀ ਇੰਸ਼ੋਰੈਂਸ ਦਿਓ ਆਪਣੇ ਵਰਕਰਸ ਦੀ ਉਹਨਾਂ ਨੂੰ ਬੈਨੀਫਿਟ ਪੈਕੇਜ ਦਿਓ ਜੀ ਫਿਰ ਜਿਹੜੀ ਰੇਜ਼ ਹੁੰਦੀ ਹੈ ਤੁਹਾਨੂੰ ਸਾਲ ਬਾਅਦ ਰੇਜ਼ ਵੀ ਦੇਣੀ ਪੈਂਦੀ ਵਿਚ ਇਜ਼ ਨੋਰਮਲ ਆਈ ਮੀਨ ਐਵਰੀਬਾਡੀ ਡਿਜ਼ਰਵਸ ਅ ਰੇਜ਼ ਐਵਰੀਬਾਡੀ deserve to be paid what they're worthy of ਪਰ ਇਹ ਜਿਹੜੀ ਟੈਕਨੀਕਲ ਲਾਈਨ ਇੰਨੀ ਚੇਂਜ ਹੋ ਚੁੱਕੀ ਹੈ ਨਾ ਕੋਈ ਟੈਕਨੀਸ਼ੀਅਨ ਬਣ ਕੇ ਰਾਜੀ ਨਹੀਂ ਹਾਲਾਂਕਿ ਇਹਦੇ ਵਿੱਚ ਪੈਸੇ ਇੰਨੇ ਹੁੰਦੇ ਆ ਤੁਸੀਂ 26-27 ਡਾਲਰ ਤੋਂ ਸਟਾਰਟ ਹੁੰਦੇ ਆ ਹੈ ਨਾ ਯੂ ਕੈਨ ਮੇਕ ਅਗਰ ਤੁਸੀਂ ਸਪਿੰਟਰ ਦਾ ਕੰਮ ਕਰਦੇ ਹੋ ਯੂ ਕੈਨ ਮੇਕ ਅਪ ਟੂ 45-50 ਡਾਲਰ ਘੰਟੇ ਦੇ ਤੁਹਾਡੇ ਬਣ ਸਕਦੇ ਆ ਲੇਕਿਨ ਕੋਈ ਟੈਕਨੀਸ਼ੀਅਨ ਬਣ ਕੇ ਰਾਜੀ ਨਹੀਂ ਆ ਜਿਹੜੇ ਸਾਡੇ ਹੁਣ ਸਟੂਡੈਂਟ ਵੀ ਆਉਂਦੇ ਆ ਇੰਡੀਆ ਤੋਂ ਲੈ ਲਓ ਟੁੱਟੇ ਕੋਰਸ 'ਚ ਲਈ ਜਾਂਦੇ ਆ ਹੁਣ ਰੋਂਦੇ ਆ ਜਦੋਂ ਕਾਨੂੰਨ ਚੇਂਜ ਕਰ ਦਿੱਤੇ ਖੈਰ ਉਹਦੇ ਬਾਰੇ ਮੈਂ ਗੱਲਾਂ ਕਰਦਾ ਹੁੰਦਾ ਆਪਣੇ ਦੂਜੇ ਚੈਨਲ 'ਤੇ ਕਰੀ ਨਹੀਂ ਬਾਅਦ ਚਾਰ ਦੇ ਉੱਪਰ ਹੈ ਨਾ ਅਤੇ ਅੱਜ ਮੈਂ ਰੈਡੀ ਹੁੰਦਾ ਅਤੇ ਦੇ ਨਾਲ ਸ਼ੋ ਜੀ ਮੈਂ ਕਿੱਥੋਂ ਪ੍ਰੋਗਰਾਮ ਕਰਦਾ ਕਿੱਥੋਂ ਰੈਡੀ ਹੁੰਦਾ ਸੋ ਆਫਿਸ ਦੇ ਵਿੱਚ ਮੈਂ ਆ ਗਿਆ ਜੀ ਉੱਥੇ ਸੋ ਆਮ ਜਸਟ ਗੋਇੰ ਗੈਟ ਰੈਡੀ ਆਪਣਾ ਰੈਡੀ ਵਗੈਰਾ ਕਰਕੇ ਸਾਰਾ ਕੁਛ ਅਤੇ ਉਹ ਮੈਂ ਐਪੀਸੋਡ ਰੈਡੀ ਕਰਕੇ ਦਵਾ ਜਿਹੜੇ ਸਟੂਡੈਂਟਸ ਮਾਫ ਕਰਨਾ ਜਿਹੜੇ ਟੈਕਨੀਸ਼ੀਅਨ ਆ ਇਹਨਾਂ ਸਮਾਨ ਰੈਡੀ ਕਰਕੇ ਅਤੇ ਫਿਰ ਆਪਾਂ ਗੱਲ ਕਰਦੇ ਹਾਂ ਉਹਦੀ ਜੋ ਸਨੋ ਪਈ ਸੀ ਕੈਨੇਡਾ ਦੇ ਵਿੱਚ ਠੀਕ ਹੈ ਜੀ ਹਾਂਜੀ ਸੋ ਇੱਥੋਂ ਮੈਂ ਰੈਡੀ ਹੋ ਰਿਹਾ ਇੱਥੋਂ ਮੈਂ ਆਪਣਾ ਜਿਹੜਾ ਚੈਨਲ ਕਰਦਾ ਹੁੰਦਾ ਜੀ ਆਪਣਾ ਲਾਈਟ ਵਗੈਰਾ ਕੈਮਰਾ ਜਿਹੜਾ ਸੈੱਟ ਕਰਨਾ ਇੱਥੇ ਮੈਂ ਲਾ ਦੇਣਾ ਜੀ ਉਹ ਅਤੇ ਇੱਧਰਲੇ ਪਾਸੇ ਇੱਥੇ ਖੜ੍ਹ ਕੇ ਇੱਥੋਂ ਫਿਰ ਮੈਂ ਆਪਣਾ ਜਿਹੜਾ ਦੂਜਾ ਬਲਾਗ ਹੁੰਦਾ ਜੀ ਉਹ ਰੈਡੀ ਕਰਦਾ ਜਿਹੜੀ ਮੇਰੀ ਲਾਈਟ ਵਗੈਰਾ ਨੈਚੁਰਲ ਲਾਈਟ ਹੁੰਦੀ ਆ ਬਾਹਰ ਦੀ ਲਾਈਟ ਆ ਰਹੀ ਆ ਸੋ ਜਿਹੜੇ ਮੇਰੇ ਕੈਨੇਡੀਅਨ ਬਾਹਰ ਤੇ ਐਪੀਸੋਡ ਤਿਆਰ ਹੁੰਦੇ ਨੇ ਉਹ ਮੋਸਟਲੀ ਮੈਂ ਆਪਣੇ ਇੱਥੋਂ ਅਤੇ ਜਾਂ ਫਿਰ ਆਪਣੇ ਆਫਿਸ ਦੇ ਵਿੱਚੋਂ ਅਤੇ ਜਾਂ ਫਿਰ ਜਿਹੜਾ ਸਟੂਡੀਓ ਆ ਜੀ ਸਾਡਾ ਅਤੇ ਉਹ ਤੁਹਾਨੂੰ ਦਿਖਾਉਂਦਾ ਉੱਪਰ ਸੈਕਿੰਡ ਫਲੋਰ 'ਤੇ ਆਓ ਉਹਦੇ 'ਤੇ ਕਰਦਾ ਹੁੰਦਾ ਉਹ ਤਾਂ ਆਪਣੇ ਕਈ ਵਾਰ ਸਟੂਡੀਓ 'ਚ ਮੈਂ ਆਪਣਾ ਘੱਟ ਹੀ ਆਉਂਦਾ ਸੋ ਸਾਡਾ ਜਿਹੜਾ ਸੈਕਿੰਡ ਫਲੋਰ ਦੇ ਉੱਪਰ ਹੈ ਜੀ ਸੋ ਇੱਥੇ ਮੈਂ ਆਪਣਾ ਜਿਹੜਾ ਸਟੂਡੀਓ ਬਣਾਇਆ ਹੋਇਆ ਆਪਣੇ ਇੱਥੇ ਮੈਂ ਆਪਣਾ ਸਟੂਡੀਓ ਬਣਾਇਆ ਹੋਇਆ ਸੋ ਇਹ ਜਿਹੜੀ ਜਿੱਦਾਂ ਕੰਧ ਹੁੰਦੀ ਆ ਇਹ ਬਲੂ ਕਲਰ ਦੀ ਇਸ ਕਰਕੇ ਹੁੰਦੀ ਹੈ ਜੀ ਇਹ ਜਿਹੜੀ ਕੰਧ ਹੁੰਦੀ ਆ ਇਹ ਬਲੂ ਕਲਰ ਦੀ ਇਸ ਕਰਕੇ ਹੁੰਦੀ ਆ ਕਿਉਂਕਿ ਇਹਦੇ 'ਤੇ ਅਗਰ ਜੋ ਤੁਸੀਂ ਖੜ੍ਹ ਕੇ ਇੱਥੇ
ਪ੍ਰੋਗਰਾਮ ਕਰਦੇ ਹੋ ਕੰਪਿਊਟਰ ਦੇ ਨਾਲ ਉਹਨੂੰ ਕ੍ਰੋਮੋ ਕੀ ਕਹਿ ਦਿੰਦੇ ਆ। ਕੋਈ ਵੀ ਤੁਸੀਂ ਜਿਹੜੀ ਇਮੇਜ ਹੁੰਦੀ ਆ ਉਹ ਬੈਕਗਰਾਊਂਡ ਦੇ ਵਿੱਚ ਤੁਸੀਂ ਉਹਨੂੰ ਚੇਂਜ ਕਰ ਸਕਦੇ ਹੋ। ਮਗਰ ਤੁਸੀਂ ਤਾਜ ਮਹਿਲ ਬਣਾਉਣਾ ਜਾਂ ਕੋਈ ਵੀ ਸੀਨ ਵਟਐਵਰ ਤੁਸੀਂ ਲਾਉਣਾ। ਵੈਸੇ ਹੁਣ ਤਾਂ AI ਜਿਹੜਾ ਟੈਕਨੋਲੋਜੀ ਇੰਨੀ ਆ ਗਈ ਆ, ਆਰਟੀਫਿਸ਼ਲ ਇੰਟੈਲੀਜੈਂਸ, ਉਹਦੇ ਨਾਲ ਸਾਨੂੰ ਜਿਹੜੀ ਕ੍ਰੋਮੋ ਕੀ ਆ ਗ੍ਰੀਨ ਸਕਰੀਨ, ਕਿ ਇਹਦੇ 'ਚ ਹਰਾ ਰੰਗ ਹੋਣਾ ਚਾਹੀਦਾ ਜਾਂ ਬਲੂ, ਇਹ ਦੋ ਗ੍ਰੀਨ ਸਕਰੀਨ ਦੇ ਵਿੱਚ ਵਰਤੇ ਜਾਂਦੇ ਆ। ਇਹਦੀ ਹੁਣ ਲੋੜ ਵੀ ਨਹੀਂ, ਬਹੁਤ ਸਾਰੇ ਇਹੋ ਜਿਹੇ ਐਡੀਟਿੰਗ ਦੇ ਪ੍ਰੋਗਰਾਮ ਆ ਜਿਹੜੇ ਕਿ ਤੁਹਾਡੀ ਬੈਕਗਰਾਊਂਡ ਜਿੱਦਾਂ ਮੇਰੇ ਮਗਰ ਹੁਣ ਹੈਗੀ ਆ, ਇਹਨੂੰ ਉਡਾ ਦਿੱਤਾ ਜਾਂਦਾ, ਮਗਰ ਜੋ ਵੀ ਤੁਸੀਂ ਪਾਉਣੀ ਹੈ ਪਿਕਚਰ ਵਗੈਰਾ ਉਹ ਪਾ ਸਕਦੇ ਆ। ਸੋ 1999 ਦੇ ਵਿੱਚ 1999 we had a big snowstorm. January 2nd, 2 January ਸੀ in 1999 we had a huge snowstorm. There were reports that Toronto and the surrounding areas will get 100 centimeter of snow. तो ਇਹੋ ਜਿਹੀਆਂ ਨਿਊਜ਼ ਰਿਪੋਰਟ ਆਉਣੀਆਂ ਸ਼ੁਰੂ ਹੋਈਆਂ ਵੀ ਹੋ ਸਕਦਾ ਵੀ ਟੋਰਾਂਟੋ ਦੇ ਵਿੱਚ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ 100 ਸੈਂਟੀਮੀਟਰ ਸਨੋ ਪੈ ਜਾਵੇ। ਸੋ ਆਰ ਮੇਅਰ ਐਟ ਦ ਟਾਈਮ ਜਿਹੜੇ ਸੀਗੇ ਮੇਅਰ ਸਾਈਡ ਸੀਗੇ ਉਹ ਸੀਗੇ ਮੈਲ ਲਾਸਟਮੈਨ। ਨਾ ਮੈਲ ਲਾਸਟਮੈਨ ਜੂਸ਼ ਕਮਿਊਨਿਟੀ ਨਾਲ ਸੰਬੰਧਿਤ ਯਹੂਦੀ ਸੀ ਅਤੇ ਇਹ ਬਹੁਤ ਸਫਲ ਇੱਕ ਬਿਜ਼ਨਸਮੈਨ ਸੀ। ਇਹਨਾਂ ਦੇ ਫਰਨੀਚਰ ਦੇ ਸਟੋਰ ਆ, ਪਤਾ ਨਹੀਂ ਮੈਂ ਨਾਂ ਲਾ ਬੈਡ ਬੋਏ, ਚਲੋ ਲੈ ਦਿੰਦੇ ਹਾਂ, ਕੋਈ ਮੈਂ ਇਹਨਾਂ ਦੀ ਐਡਵਰਟਾਈਜ਼ ਨਹੀਂ ਕਰ ਰਿਹਾ। ਔਰ ਇਹਨਾਂ ਨੇ ਕਾਫੀ ਯੋਗਦਾਨ ਪਾਇਆ ਜੀ ਬਿਜ਼ਨਸ ਕਮਿਊਨਿਟੀ ਦੇ ਵਿੱਚ। ਇਹ ਜਦੋਂ ਮੇਅਰ ਬਣ ਗਏ ਤਾਂ ਰਿਪੋਰਟਸ ਆ ਗਈਆਂ ਵੀ 100 ਸੈਂਟੀਮੀਟਰ ਸਨੋ ਪੈਣੀ ਹੈ ਜਨਵਰੀ 1999 ਦੇ ਵਿੱਚ, ਜਨਵਰੀ ਦੇ ਸ਼ੁਰੂ ਦੇ ਵਿੱਚ, ਅਤੇ 100 ਸੈਂਟੀਮੀਟਰ ਪੈ ਜਾਣੀ ਹੈ। ਸੋ ਵੀ ਗਾਟ ਅਪਰੋਕਸੀਮੇਟਲੀ 40 ਸੈਂਟੀਮੀਟਰ ਸਨੋ। ਇੰਨੀ ਜ਼ਿਆਦਾ ਪੈ ਗਈ ਕਿ ਇਹ ਘਬਰਾ ਗਏ। ਹੁਣ ਸਾਰਿਆਂ ਨੇ ਆਪਣਾ ਆਪਣੇ ਕਿਤੇ ਕਾਨੂੰਨ ਆ ਕਿ 24 ਜਦੋਂ ਸਨੋ ਪੈ ਜਾਂਦੀ ਨਾ 24 ਘੰਟੇ ਦੇ ਅੰਦਰ ਅੰਦਰ ਜਿਹੜਾ ਬਾਹਰ ਸਾਈਡ ਵਾਕ ਹੁੰਦਾ, ਫੁੱਟਪਾਥ ਜਿਹਨੂੰ ਕਹਿੰਦੇ ਆ, ਉਹ ਤੁਹਾਨੂੰ ਕਲੀਨ ਕਰਨਾ ਪੈਂਦਾ। ਯੂ ਹੈਵ ਟੂ ਕਲੀਨ ਦ ਸਨੋ ਇਨ ਫਰੰਟ ਆਫ ਯੂਰ ਹਾਊਸ, ਕਿਉਂਕਿ ਇਫ ਸਮਬਡੀ ਫਾਲਸ, ਅਗਰ ਕੋਈ ਡਿੱਗ ਪਿਆ ਤਾਂ ਯੂ ਕੈਨ ਬੀ ਸੂਡ, ਤੁਹਾਨੂੰ ਉਹਨਾਂ ਨੇ ਸੂ ਕਰ ਦੇਣਾ ਅਗਰ ਉਹ ਡਿੱਗ ਪਿਆ ਕਿ ਤੁਸੀਂ ਸਨੋ ਸਾਫ਼ ਨਹੀਂ ਕੀਤੀ। ਸੋ ਸਨੋ ਇੰਨੀ ਜ਼ਿਆਦਾ ਪੈ ਗਈ, ਮੈਲ ਲਾਸਟਮੈਨ ਜਿਹੜੇ ਸੀਗੇ ਸਾਡੇ ਮੇਅਰ ਉਹ ਘਬਰਾ ਗਏ। ਸੋ ਵਟ ਹੀ ਡਿਡ ਵਾਸ ਹੀ ਕਾਲ ਦੀ ਆਰਮੀ ਇਨ। ਉਹਨਾਂ ਨੇ ਕਿਸੇ ਨੇ ਸੁਜੈਸਟ ਕੀਤਾ, ਉਹਨਾਂ ਨੇ ਫਿਰ ਆਰਮੀ ਸੱਦੀ ਅਤੇ ਕੈਨੇਡਾ we became a laughing stock. Toronto especially became a laughing stock that they had to call the army in. ਇਹ ਆਪਣੀ ਸਨੋ ਨਹੀਂ ਸਾਫ਼ ਕਰਦੇ, ਇਹਨਾਂ ਨੂੰ ਆਰਮੀ ਸੱਦਣੀ ਪਈ। ਕੈਨੇਡੀਅਨ ਆਰਮ ਫੋਰਸਿਸ ਫੌਜੀ ਨੌਜਵਾਨ ਆਏ, ਉਹਨਾਂ ਨੇ ਸਨੋ ਵੀ ਹਟਾਈ। ਸੋ ਕੀ ਹੋਇਆ, ਸਨੋ ਪਹਿਲੇ ਦਿਨ ਪੈ ਗਈ, ਦੈਨ ਵੀ ਗਾਟ ਅਬਾਊਟ ਔਨ ਦ ਵੀਕਐਂਡ about 4-5 days later ਇੱਕ snowfall ਹੋ ਰਿਹਾ, we got more snow, and then 3 or 4 days later we got more snow. So ਕਾਫੀ ਜ਼ਿਆਦਾ ਸਨੋ ਉਦੋਂ ਪਈ ਸੀਗੀ, ਵਿੱਚ ਮਾਮੂਲੀ ਸੀ ਸਨੋ ਪੈ ਜਾਂਦੀ ਸੀ। ਅਤੇ ਨਾ ਉਦੋਂ ਪਹਿਲਾਂ ਜਦੋਂ ਅਸੀਂ 74-75 ਵਿੱਚ ਉਹ ਤਾਂ ਬਾਹਲੀ ਜ਼ਿਆਦਾ ਪੈਂਦੀ ਸੀ ਨਾ। ਈਵਨ 90s ਦੇ ਵਿੱਚ ਵੀ, ਲੇਟ 90s ਦੇ ਵਿੱਚ ਵੀ ਸਨੋ ਬਹੁਤ ਜ਼ਿਆਦਾ ਪੈਂਦੀ ਹੁੰਦੀ ਸੀ। ਓਕੇ ਜੀ, ਜੋ ਸਨੋ ਪੈ ਗਈ ਬਾਅਦ ਦੇ ਵਿੱਚ ਜਦੋਂ ਵੀ became ਲਾਫਿੰਗ ਸਟਾਕ ਕਵਰ ਕੀਤਾ ਸਾਰਿਆਂ ਨੇ, ਨਿਊਜ਼ ਰਿਪੋਰਟਸ ਆਉਣੀਆਂ ਸ਼ੁਰੂ ਹੋਈਆਂ ਵੀ ਟੋਰਾਂਟੋ ਦੇ ਮੇਅਰ ਨੇ ਤਾਂ ਆਪਣੇ ਲਾਸਟਮੈਨ ਉਹਨਾਂ ਨੂੰ ਆਰਮੀ ਸੱਦਣੀ ਪੈ ਗਈ ਕਿ ਟੋਰਾਂਟੋ ਵਾਲੇ ਆਪਣੇ ਸਨੋ ਨਹੀਂ ਸਾਫ਼ ਕਰ ਸਕਦੇ। ਉਹਨਾਂ ਨੇ ਫਿਰ ਬਾਅਦ ਵਿੱਚ ਦੱਸਿਆ ਕਿ ਸਨੋ ਇੰਨੀ ਜ਼ਿਆਦਾ ਪੈ ਗਈ ਸੀਗੀ ਕਿ ਜਦੋਂ ਫਿਰ ਮੈਲਟ ਹੁੰਦੀ ਆ ਨਾ, ਜਦੋਂ ਇਹ ਖੁਰਦੀ ਆ ਤਾਂ ਫਿਰ ਉਹ ਫਲੱਡਿੰਗ ਦਾ ਡਰ ਹੁੰਦਾ। ਜਿਹੜੇ ਆਪਣੇ ਡਰੇਨ ਹੁੰਦੇ ਨੇ, ਵੈਸੇ ਮੈਂ ਨਾ ਆਮ ਅਪ ਔਨ ਸੈਕੰਡ ਫਲੋਰ, ਲੈਟ ਮੀ ਸ਼ੋ ਯੂ ਵਾਟ ਆਈ ਮੀਨ, ਜਿਹੜੇ ਮੇਨ ਡਰੇਨਸ ਹੁੰਦੇ ਨੇ ਹੈ ਨਾ, ਜਿੱਦਾਂ ਆਈ ਡੋਨਟ ਨੋ ਇਫ ਯੂ ਕੈਨ ਸੀ ਇਟ ਰਾਈਟ ਦੇਅਰ, ਜਿਹੜਾ ਰਾਈਟ ਦੇਅਰ, ਦੈਟਸ ਅ ਮੇਨ ਡਰੇਨ ਰਾਈਟ ਦੇਅਰ। ਸੋ ਜਿਹੜੇ ਇਹ ਮੇਨ ਡਰੇਨ ਵਗੈਰਾ ਹੁੰਦੇ ਆ, ਇਹ ਬੇਸਨ ਹੁੰਦੇ ਆ, ਇੰਨੇ ਜ਼ਿਆਦਾ ਭਰ ਜਾਂਦੇ ਆ ਨਾ ਇਹ, ਉਹਦੇ ਨਾਲ ਫਲੱਡਿੰਗ ਹੋ ਸਕਦੀ, ਬੈਕ ਫਲੋ ਹੋਣਾ ਸ਼ੁਰੂ ਹੋ ਜਾਂਦੇ ਆ। ਸੋ ਇੱਕ ਤਰ੍ਹਾਂ ਮੇਰਾ ਲਾਸਟਮੈਨ ਵਾਜ਼ ਰਾਈਟ ਟੂ, ਸੋ ਹੀ ਹੈਡ ਅ ਰੀਜ਼ਨ। ਅਤੇ ਪਰ ਉਹਨਾਂ ਨੇ ਕਿਹਾ ਸੀ ਦ ਰੀਜ਼ਨ ਆਈ ਕਾਲ ਦੀ ਆਰਮੀ ਇਨ ਇਜ਼ ਬਿਕਾਜ਼ ਆਫ ਦ ਫਲੱਡਿੰਗ ਲੇਟਰ ਔਨ, ਜਦੋਂ ਸਨੋ ਮੈਲਟ ਹੋ ਗਈ ਵੀ ਜਿਹੜੀ ਪਾਣੀ ਇੰਨਾ ਹੋ ਜਾਣਾ ਸਨੋ ਦਾ ਜਦੋਂ ਮੈਲਟ ਹੁੰਦੀ ਆ, ਇਹ ਫਿਰ ਜਿਹੜੇ ਡਰੇਨਸ ਹੁੰਦੇ ਆ ਇਹਦੇ ਥਰੂ ਹੀ ਸਾਰਾ ਸੀਵਰੇਜ ਦੇ ਥਰੂ ਪਾਣੀ ਸਾਰਾ ਲੇਕ ਨੂੰ ਚਲਾ ਜਾਂਦਾ। ਕਿਉਂਕਿ ਇਹ ਤਾਂ ਹੈ ਨਹੀਂ ਵੀ ਇੱਥੇ ਆਪਣੇ ਦੇਸ਼ ਨੂੰ ਨਾਲੀਆਂ ਬਣੀਆਂ ਹੋਈਆਂ ਨਾ, ਨਾਲੀਆਂ ਥਰੂ ਜਾਣਾ, ਸਾਰਾ ਕੁਛ ਅੰਡਰਗਰਾਊਂਡ ਹੁੰਦਾ। ਸੋ ਇੱਕ ਇਹਨਾਂ ਨੇ ਇਹ ਕਿਹਾ ਸੀ ਅਤੇ ਦੂਜਿਆਂ ਨੇ ਇਹ ਕਿਹਾ ਸੀ ਵੀ ਜਿਹੜੇ ਫਾਇਰ ਹਾਈਡਰੈਂਟ ਲੱਗੇ ਹੁੰਦੇ ਆ ਅੱਗ ਬੁਝਾਉਣ ਵਾਲੇ, ਮੈਂ ਕੋਸ਼ਿਸ਼ ਕਰਦਾ ਸੈਕੰਡ ਫਲੋਰ ਤੋਂ ਖੜ੍ਹਾ ਵੀ ਇੱਕ ਕਲੋਜ਼ ਅਪ ਸ਼ਾਟ ਲਵਾਂ ਉਹਦੀ
ਫਾਇਰ ਹਾਈਡਰੈਂਟ ਦੀ। ਸੋ ਜਿਹੜੇ ਫਾਇਰ ਹਾਈਡਰੈਂਟ ਅੱਗ ਵਾਲੇ ਲੱਗੇ ਹੁੰਦੇ ਆ, ਇੱਕ ਹੈਗਾ ਇੱਥੇ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਸੀ ਉਹ ਜਿਹੜਾ ਲਾਲ ਜਿਹਾ ਦਿਸ ਰਿਹਾ ਨਾ, ਇਹ ਫਾਇਰ ਹਾਈਡਰੈਂਟ ਆ। ਇਹ ਜਿੱਦਾਂ ਫਾਇਰ ਹਾਈਡਰੈਂਟ ਇਸ ਕਰਕੇ ਲੱਗੇ ਹੁੰਦੇ ਆ, ਜਦੋਂ ਕਿਤੇ ਅੱਗ ਵਗੈਰਾ ਲੱਗ ਜਾਵੇ ਹੈ ਨਾ, ਜਦੋਂ ਫਿਰ ਉਹ ਫਾਇਰ ਪੰਪਰ ਹੁੰਦਾ, ਫਾਇਰ ਟਰੱਕ ਹੁੰਦੇ ਆ, ਅਤੇ ਅਗਰ ਉਹਨਾਂ ਦੇ ਟਰੱਕ ਦੇ ਵਿੱਚ, ਕਿਉਂਕਿ ਹਮੇਸ਼ਾ 3 ਟਰੱਕ ਆਉਂਦੇ ਹੁੰਦੇ ਅਗਰ ਅੱਗ ਲੱਗ ਜਾਵੇ। ਇੱਕ ਹੁੰਦਾ ਫਾਇਰ ਟਰੱਕ ਜਿਹਦੇ ਉੱਪਰ ਸੰਦ ਵਗੈਰਾ ਰੱਖੇ ਹੁੰਦੇ ਫਾਇਰ ਫਾਈਟਰਸ ਨੇ, ਕੋਈ ਦਰਵਾਜ਼ਾ ਤੋੜਨਾ, ਕੋਈ ਚੇਨ ਤੋੜਨੀ ਕੱਟਣੀ ਹੈ ਨਾ, ਉਹਦੇ ਸੰਦ ਹੁੰਦੇ ਆ ਅਤੇ ਟੂਲਸ ਵਗੈਰਾ ਹੁੰਦੇ ਆ। ਅਤੇ ਦੂਜਾ ਹੁੰਦਾ ਜਿਹੜਾ ਟਰੱਕ, 2 ਪੰਪਰ ਹੁੰਦੇ ਆ, ਉਹਦੇ ਵਿੱਚ ਪਾਣੀ ਹੁੰਦਾ, ਕਿਉਂਕਿ ਹੋ ਸਕਦਾ ਜਿਹੜਾ ਸਪ੍ਰਿੰਕਲਰ ਸਿਸਟਮ ਦੇ ਵਿੱਚ, ਜਿਹੜੇ ਕਿ ਬਿਲਡਿੰਗ ਦੇ ਵਿੱਚ ਸਿਸਟਮ, ਸਪ੍ਰਿੰਕਲਰ ਸਿਸਟਮ ਜਿੱਦਾਂ ਆਹ ਸਾਡੇ ਲੱਗੇ ਹੋਏ ਹੈਗੇ ਆ, ਵੀ ਜੇ ਅੱਗ ਲੱਗ ਜਾਵੇ ਤਾਂ ਪਾਣੀ ਇਹਨਾਂ ਦੇ ਵਿੱਚ ਦੀ ਆ ਜਾਣਾ। ਸੋ ਇਹ ਹਰ ਬਿਲਡਿੰਗ ਦੇ ਵਿੱਚ, ਹਰ ਕਮਰੇ ਦੇ ਵਿੱਚ ਇਹ ਜਿੱਦਾਂ ਲੱਗੇ ਹੁੰਦੇ ਆ, ਠੀਕ ਹੈ। ਇਹ ਨਫ ਪਾਣੀ ਨਾ ਹੋਵੇ ਤਾਂ ਫਿਰ ਉਹ ਪੰਪਰ ਨੂੰ ਲਾ ਦਿੰਦੇ ਆ ਸਾਈਮਿਸ ਕਨੈਕਸ਼ਨ, ਜਾਂ ਫਿਰ ਜਿਹੜਾ ਉਹ ਫਾਇਰ ਹਾਈਡਰੈਂਟ ਹੁੰਦਾ ਉਹਦੇ ਨਾਲ ਉਹਨੂੰ ਅਟੈਚ ਕਰ ਲੈਂਦੇ ਆ, ਤਾਂ ਜੋ ਪਾਣੀ ਹੋਰ ਉਹਨਾਂ ਨੂੰ ਮਿਲ ਸਕੇ, ਅੱਗ ਬੁਝਾਉਣ ਦੇ ਵਿੱਚ ਮਦਦ ਹੋ ਸਕੇ, ਠੀਕ ਹੈ ਜੀ। ਸੋ ਮੇਰੇ ਲਾਸਟਮੈਨ ਨੇ ਕਿਹਾ ਕਿ ਇਸ ਕਰਕੇ ਮੈਂ ਸੱਦੀ ਸੀ ਆਰਮੀ, ਕਿ ਹੋ ਸਕਦਾ ਕਿ ਇਹਨਾਂ ਨੂੰ ਕਲੀਅਰ ਕਰਨਾ, ਇਹ ਦਿਸਣਗੇ ਨਹੀਂ ਕਿਉਂਕਿ ਸਨੋ ਦੇ ਨਾਲ ਕਵਰ ਹੋ ਗਏ ਸੀ। ਸੋ ਉਹ ਆਰਮੀ ਨੇ ਆ ਕੇ ਸਾਰੇ ਜਿਹੜੇ ਪੈਥਵੇ ਆ, ਜਿਹੜੇ ਰਸਤੇ ਸੀ, ਉਹ ਕਲੀਅਰ ਕੀਤੇ, ਇਹਨਾਂ ਦੇ ਆਸੇ ਪਾਸੇ ਸਨੋ ਚੱਕੀ, ਵੱਡੀਆਂ ਜਿਹੜੀਆਂ ਸੜਕਾਂ ਸੀ ਗਈਆਂ, ਵੈਸੇ ਸਨੋ ਪਲੋਟ ਸਾਡੇ ਹੁੰਦੇ ਆ ਇੱਥੇ, ਮਸ਼ੀਨਾਂ ਸਨੋ ਸਾਫ ਕਰਨ ਵਾਲੀਆਂ। ਸੋ ਇਸ ਕਰਕੇ ਉਹਨਾਂ ਨੇ ਰੀਜ਼ਨ ਦਿੱਤਾ ਕਿ ਮੈਂ ਆਰਮੀ ਸੱਦੀ ਸੀ। ਸੋ ਸਾਲ 1999 ਦੇ ਵਿੱਚ ਇੰਨੀ ਜ਼ਿਆਦਾ ਸਨੋ ਪੈ ਗਈ ਸੀਗੀ, ਤਾਂ ਉਦੋਂ ਫਿਰ ਸਾਨੂੰ ਆਰਮੀ ਸੱਦਣੀ ਪਈ ਸੀ। ਆਸ ਜੀ ਸਾਡਾ ਅੱਜ ਦਾ ਨਿੱਕਾ ਜਿਹਾ ਵਲੌਗ, ਆਸ਼ਾਵਾਦੀ ਹਾਂ ਕਿ ਤੁਸੀਂ ਇਸ ਨੂੰ ਜ਼ਰੂਰ ਪਸੰਦ ਕੀਤਾ ਹੋਵੇਗਾ। ਸਾਡੇ ਚੈਨਲ ਨੂੰ ਹਰ ਵਾਰੀ ਦੀ ਤਰ੍ਹਾਂ ਇੱਕ ਵਾਰੀ ਫਿਰ ਲਾਈਕ ਕਰੋ, ਸਬਸਕ੍ਰਾਈਬ ਅਤੇ ਸ਼ੇਅਰ ਕਰ ਦਿਆ ਕਰੋ, ਅਤੇ ਸਾਡੀ ਹੌਸਲਾ ਅਫਜ਼ਾਈ ਦੇ ਲਈ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਟੇਕ ਕੇਅਰ ਆਫ ਯੋਰਸੈਲਫ ਐਂਡ ਆਫ ਦੋਜ਼ ਅਰਾਊਂਡ ਯੂ। ਸਟੇ ਬਲੈਸਡ ਐਵਰੀਬਾਡੀ। ਸਤਿ ਸ਼੍ਰੀ ਅਕਾਲ।